बिस्मिल्लाह रहमान रहीम अस्सलाम वालेकुम अपना कल्चर टीवी ते तमाम नाजरीन खुश आमदीद। मैं तुहाडा मेज़बान बिलाल हुसैन गोंदल। जिस तरह के अपना कल्चर टीवी हमेशा अपने दोस्त बाब नूं अच्छे अच्छे शौक क्रम दा डेरेदारी खूबसूरत मालमू अच्छी दिखावी दा, इस सिलसिले में अज असी शराजी फार्म हाउस से मौजूद हाँ और साढ़े नाल बहसां दी दुनिया के किंग बादशाह एक जानी पहचानी सही शख्सियत किसी तारफ दी मोहताज नहीं वो साढ़े नाल मौजूद न, जिन्हां दा नाम है पीर सैयद इसरार हुसैन शराजी साहब। सारी गलबात तुहाडे सामने, सारी डिस्कस जनाब पीर साहब दे नाल, आओ आगाज़ करदे हां वीडियो दा। शाह जी, ये दसो कि जिहड़ा मज्जी दा तुसी शौक कर रहे हो, ये तुसी किस हद तक कीता? अज तो हुण तुहाडी चलो एज हुण वेखो ने ज़ईफी दी हालत चो, किस हद तक कीता और की कुछ तुसी सिखिया और अज की मैसेज दिंदे हो? बिल्कुल सिंपल जिहा सवाल है, इहदे विच जितनी तुसी वजाहत कर सकते हो जी। मतलब साडा बड़ा पुराना शौक है जी, जी पुश्तां तो लगाया जी, ते मेरी तकरीबन 13-14 साल की उम्र है जिस काम में शुरू हो गया जी। ठीक है जी, हुण हो गई कोई 8-8 साल उम्र हो गई, हाली भी कीती जाना जी। अच्छा जी। ते जानवर पूरे रखो, नस्ली रखो, उन्हां दी संभाल पूरी करो, ज़्यादा जानवर ना रखो जी। ठीक है, बाकी नस्ल चंगी होंदी है जी इंसान ते जी, दरमियानियां मझां भी होवन तो सान चंगा होवे तो उस विच पूरियां चंगियां हो जासे, 2 साल च बन जासे इंशाल्लाह। ठीक है, जोटे इन्हां नूं घटांदे ने, जोटे वधांदे ने। ठीक है, ते जोटा जी तुलवो, इतमाद वाली जगह तुलवो। ठीक है, असल नस्ल तां ही बन सकदी है जोटा चंगा बन सकदी, ते जिहड़ा जोटा रखणा है ना जी जी, उहदियां कम अज कम 5 पुश्तां नानकियों दादकियों पता होवे। ठीक है, 5 ਮੱਝਾਂ ਉਦੋਂ ਵੀ ਸਹੀ ਹੋਣ, ਨਾਨਕਿਆਂ ਨੂੰ 5 ਦਾਦਕਿਆਂ ਨੂੰ ਸਹੀ ਹੋਣ ਤਾਂ ਜੋਟਾ ਉਹ ਹੀ ਚੰਗਾ ਸੁਸੀ। ਠੀਕ ਹੋ ਗਿਆ, ਠੀਕ ਹੋ ਗਿਆ। ਇਹ ਦੱਸੋ ਤੁਸੀਂ ਸ਼ੌਕ ਨੀਲੀ ਦਾ ਕਰਦੇ ਹੋ, ਰਾਵੀ ਦਾ ਜਾਂ ਕਿਹੜੀ ਨਸਲ ਦਾ? ਅਸੀਂ ਹੁਣ ਬੈਠੇ ਰਾਵੀ ਤੇ ਆ ਜੀ ਜੀ, ਰਾਵੀ ਦਾ ਗਿਲਾ ਕਰੀਏ ਤੇ ਰਾਵੀ ਵਾਲੇ ਮੇਰੇ ਨਾਲ ਰੋਜ਼ ਪੁੱਛਦੇ। ਬਾਕੀ ਸਾਡਾ ਜਿਹੜਾ ਸ਼ੌਕ ਹੈ ਨਾ ਉਹ ਨੀਲੀ ਨਾਲ ਹੈ ਜੀ। ਨੀਲੀ ਦਾ ਕੀ ਫਰਕ ਹੈ ਨੀਲੀ ਤੇ ਰਾਵੀ ਦੀ ਮੱਝ 'ਚ? ਰਾਵੀ ਦੀ ਮੱਝ ਕੁਝ ਵਜ਼ਨ 'ਚ ਜ਼ਿਆਦਾ ਜੀ ਜੀ, ਨੀਲੀ ਦੀ ਮੱਝ ਬਰੀਕ ਹੈ। ਅੱਛਾ, ਸ਼ਰਾਫਤ ਜ਼ਿਆਦਾ ਨੀਲੀ ਦੀ ਮੱਝ 'ਚ ਜੀ। ਠੀਕ ਹੈ ਜੀ, ਇੱਕ ਤਾਂ ਲਾਮ ਜ਼ਿਆਦਾ ਹੈ ਜੀ ਜੀ, 10 ਮਹੀਨੇ ਵੀ ਬਰਾਬਰ ਦੁੱਧ ਕਰ ਸਕਦੀ ਜੀ, ਬੱਚਾ ਮਰ ਜਾਵੇ ਤਾਂ ਤੰਗ ਨਹੀਂ ਕਰਦੀ। ਠੀਕ ਹੈ, ਰਾਵੀ ਦੀ ਮੱਝ ਥੋੜੀ ਜਿਹੀ ਗਰਮ ਹੈ ਜੀ, ਬੱਚਾ ਮਰੇ ਤਾਂ ਤੰਗ ਕਰਦੀ। ਠੀਕ ਹੈ, ਇਹ 3-4 ਮਹੀਨੇ ਦੁੱਧ ਰਾਵੀ ਦੀ ਮੱਝ 'ਚ, ਉਹ ਨੀਲੀ ਦੀ ਨਹੀਂ ਕਰ ਸਕਦੀ। 3-4 ਮਹੀਨੇ ਦੁੱਧ ਰਾਵੀ ਦੀ ਮੱਝ ਕੋਲ ਜਿਹੜਾ, ਉਹ ਨੀਲੀ ਦੀ ਨਹੀਂ ਬਣਾ ਸਕਦੀ। ਨੀਲੀ ਦੀ ਨਹੀਂ ਕਰ ਸਕਦੀ, ਨਹੀਂ ਕਰ ਸਕਦੀ। ਠੀਕ ਹੈ, ਜਦੋਂ ਆਪਣਾ ਕੋਈ 33-34 ਲੀਟਰ ਬਣਿਆ ਰਿਕਾਰਡ ਮੇਲੇ ਦਾ, ਔਰ ਨੀਲੀ ਦੀ ਮੱਝ ਮੁੜ ਵੀ ਨਹੀਂ ਕਰਨਾ, ਬਿਲਕੁਲ ਉਹਨੂੰ ਤੋੜਨਾ ਤੇ ਰਾਵੀ ਤੋੜਨਾ, ਰਾਵੀ ਤੋੜਨਾ, ਤੇ ਜੋ ਕ੍ਰਾਸ ਹੋਵੇ ਨਾ ਜੀ, ਜੋਟਾ ਨੀਲੀ ਦਾ ਹੋਵੇ, ਮੱਝ ਰਾਵੀ ਦੀ ਹੋਵੇ, ਮੱਝ ਰਾਵੀ ਦੀ ਸਹੀ ਹੋਵੇ ਜੀ, ਇਹ ਨਾ ਹੋਵੇ ਵੀ ਐਵੇਂ ਜਿਵੇਂ ਚਾਪੜ ਜੇ ਫਿਰਦੇ ਨੇ, ਚਾਪੜ ਨਾ ਹੋਣ, ਉਹਦੇ ਵਿੱਚ ਜਿਹੜਾ ਕ੍ਰਾਸ ਹੈ ਨਾ ਉਹ ਦੋਵਾਂ ਤੋਂ ਬਿਹਤਰ ਹੈ ਮੇਰੇ ਖਿਆਲ ਨਾਲ, ਰਾਵੀ ਤੋਂ ਵੀ ਬਿਹਤਰ ਹੈ, ਨੀਲੀ ਤੋਂ ਵੀ ਬਿਹਤਰ ਹੈ, ਕਿਉਂਕਿ ਉਹਦਾ ਵਜ਼ਨ ਦਰਮਿਆਨ ਚ ਆ ਜਾਸੀ ਜੀ, ਉਹਦੀ ਤਾਕਤ ਜ਼ਿਆਦਾ ਰਸੀ ਜੀ, ਰਾਵੀ ਨੂੰ ਨੀਲੀ ਨੂੰ ਜਿਤਨਾ ਤੁਸੀਂ ਸਮਝਦੇ ਹੋ ਕੋਈ ਬੰਦਾ ਵੀ ਨਹੀਂ ਸਮਝਦਾ, ਇਹ ਕੀ ਹੋ ਸਕਦਾ ਵੀ ਬੰਦੇ ਜਿਹੜੇ ਨੇ ਇਹ 10 ਦਿਨ ਬਾਅਦ ਅਸੀਂ ਇਹਦੀ ਮਾਂ ਜਾਂ ਨਾਨੀ ਜੇ ਇਤਨਾ ਰਿਕਾਰਡ ਦੇ ਸਕਦੇ, ਇਹ ਵੀ ਦੱਸੋ ਥੋੜੇ ਜਿਹੇ, ਇਹ ਬੰਦ ਜਾਣਨ ਵਾਸਤੇ ਕੀ ਚਾਹੀਦਾ? ਇਹ ਬੰਦੇ ਨਾ ਹੀ ਦੱਸਣ ਜੀ, ਮਤਲਬ ਮੇਰੇ ਰੰਗਾ ਤੋਂ ਜਾਣਦਾ ਹੈ ਨਾ, ਮਤਲਬ 50 ਸਾਲ ਤੋਂ ਤੁਸੀਂ ਉਹਨਾਂ ਨਸਲਾਂ ਨੂੰ ਜੀ ਜੀ ਜੀ, ਸਾਲ 1-2-4 ਵਾਰੀ ਤਾਂ ਵੇਖਣੀ ਉਹਨੇ, ਕੋਈ ਫੌਤਗੀ ਹੋ ਗਈ, ਕੋਈ ਸ਼ਾਦੀ ਹੋ ਗਈ ਜੀ ਜੀ, ਮੇਰੇ ਅੱਗੇ ਤਾਂ ਨਹੀਂ ਲੋਕ ਸਕਦੀਆਂ ਜੀ, ਨਹੀਂ ਲੋਕ ਸਕਦੀ। ਮੈਂ ਤੁਹਾਨੂੰ ਦੱਸਿਆ ਨਾ ਵੀ ਉਸ ਜੋਟੇ ਦੀਆਂ ਪਿੱਛੇ ਨਵਾਬ ਦੀਆਂ ਮੱਝਾਂ, ਪਿੱਛੇ ਵੀ 3 ਕੈੜੀਆਂ ਤਾਂ ਕਾੜਾ ਸੁਣਦਾ ਜੀ ਜੀ, ਬਿਲਕੁਲ ਮੈਨੂੰ ਪਿਛਰੀਆਂ ਦਾ ਪਤਾ ਹੈ ਨਾ ਜੀ ਜੀ ਜੀ, ਬਿਲਕੁਲ। ਜਿਹੜਾ ਨਵਾਂ ਬੰਦਾ ਹੈ ਉਹ ਤਾਂ ਜੋ ਨਾ ਖਣਾ ਮੈਂ ਠੀਕ ਹੈ, ਉਹ ਗੱਲ ਤੁਹਾਡੀ ਤੇ ਬਜਾ ਜਿਹੜੀ ਦਵਨ ਤੇ ਹਰ ਗੱਲ ਦਾ ਸਾਡੇ ਦੇ ਨਵਾਂ ਕੀ ਸਾਡੇ ਦੇ ਯਾਰ ਦਾ ਨਵਾਂ ਹੋਵੇ ਤਾਂ ਤੁਸੀਂ ਦਵਨ ਹੁਣ ਹਰ ਬੰਦਾ ਦੇ ਨਾਲ ਲੈ ਕੇ ਜਾ ਵੀ ਨਹੀਂ ਸਕਦਾ, ਮੋੜ ਵੀ ਤੁਸੀਂ ਚਲੋ ਮੈਂ ਨਹੀਂ ਤਾਂ ਕੋਈ ਹੋਰ ਬੰਦਾ ਜੇ ਉੱਥੇ ਆਣ ਜਾਣ ਵਾਲਾ ਬੰਦਾ ਨਾ ਜੀ ਜੀ, ਉਹ ਨਾਲ ਹੋਵੇ ਤਾਂ ਪਤਾ ਲੱਗ ਜਾਂਦਾ, ਜਿਹੜਾ ਸਮਝਦਾ ਸਮਝਦਾ ਠੀਕ ਪਤਾ ਲੱਗ ਗਿਆ ਸੀ, ਅਸਾਂ ਤਾਂ ਜਦੋਂ ਵੀ ਲੈਣਾ ਹੈ ਨਾ ਤੇ ਇਨਸ਼ਾਅੱਲਾ ਤੁਹਾਡੇ ਤੋਂ ਹੀ ਲੈਣਾ, ਕੋਸ਼ਿਸ਼ ਕਰ ਸਾਂਦੇ ਦਵਾਨੇ। ਅੱਛਾ, ਥੋੜਾ ਜਿਹਾ ਵੀ ਵਾਜ਼ਾ ਕਰ ਦਿਓ ਪੀਰ ਜੀ ਕਿ ਨੀਲੀ ਔਰ ਰਾਵੀ ਕਿੱਥੋਂ ਨੀਲੀ ਸ਼ੁਰੂ ਹੋ ਕੇ ਕਿੱਥੇ ਖਤਮ ਹੁੰਦੀ ਔਰ ਰਾਵੀ ਕਿਹੜੇ ਕਿਹੜੇ ਏਰੀਆ ਹੈ, ਥੋੜਾ ਜਿਹਾ ਵਜ਼ਾਹਤ ਕਰੋ। ਜਿਹੜੀ ਹੈ ਨਾ ਜੀ ਰਾਵੀ ਜੀ, ਇਹ ਤਕਰੀਬਨ ਅਸੀਂ ਕੋਰ ਵਟੂਆਂ ਦੀ ਗਿਣਨਾ, ਜੜਾਂ ਵਾਲੇ ਤੋਰਾਂ, ਜੜਾਂ ਵਾਲੇ ਤੋਰਾਂ, ਠੀਕ ਹੈ। ਇਸ ਤੋਂ ਲੱਗ ਕੇ ਤੇ ਖਾਨੇਵਾਲ ਤੱਕ ਰਾਵੀ ਦੋਵਾਂ ਪਾਸਿਆਂ ਚੰਗੀ। ਅੱਛਾ, ਚੰਗੀ ਹੈ ਨੀਲੀ ਜਿਹੜੀ ਪਾਕ ਪਤਨ ਤੋਂ ਐਡ ਇਸਲਾਮ ਤੱਕ
ਲੁੱਡਣ ਤੱਕ ਦੋਵਾਂ ਪਾਸਿਆਂ ਦੀ ਚੰਗੀ, ਦੋਵਾਂ ਪਾਸਿਆਂ ਦੀ ਬਾਬਾ ਨਗਰ ਸ਼ਹਿਰ ਤੋਂ ਅਲੀ ਮਾਤ ਚੰਗੀ ਸ਼ਹਿਰ ਪਹਿਲੀ ਬਾਰਡਰ ਦੀ ਉਹ ਨਹੀਂ ਚੰਗੀ, ਬਾਰਡਰ ਵਾਲੇ ਨਹੀਂ ਚੰਗੀ, ਨਹੀਂ ਚੰਗੀ। ਅੱਛਾ ਅੱਛਾ, ਮੋੜਾ ਦਾ ਦਰਿਆ ਚ ਆ ਜਾ ਵੀ ਬਾਬਾ ਨਗਰ ਨਾਲੋਂ ਦਰਿਆ ਦੇ ਇਲਾਕੇ ਮੋੜ ਚੰਗੇ ਨੇ। ਅੱਛਾ, ਠੀਕ ਹੈ। ਜਿਹੜੀਆਂ ਨਹਿਰਾਂ ਪਰੋਂ ਵੀ ਗੁਜ਼ਰਦੀਆਂ ਨੇ ਉਹਨਾਂ ਤੋਂ ਪਰਲੀ ਸਾਈਡ ਤੇ ਜਾਓ, ਨਹੀਂ ਮਾਚ ਚੰਗੀ, ਨਹੀਂ ਚੰਗੀ ਬਾਬਾ ਨਗਰ ਦੀ, ਉਹਨਾਂ ਦੀ ਸ਼ਕਲਾਂ ਵੀ ਨਹੀਂ ਰਲਣੀ ਔਲੀਆਂ ਨਾਲ, ਚੌੜੀਆਂ ਨਾਲ ਬਾਰੀਆਂ ਹੋ ਜਾਂਦੀਆਂ। ਠੀਕ ਹੋ ਗਿਆ ਵੀਰ ਜੀ, ਤੁਹਾਡਾ ਸ਼ੌਕ ਵੇਖ ਕੇ, ਤੁਹਾਡੀ ਜਗ੍ਹਾ ਵੇਖ ਕੇ ਬੜੀ ਮਾਸ਼ਾਅੱਲਾ ਅੱਛਾ ਸਨ ਫੀਲ ਹੋਇਆ। ਇਹ ਦੱਸੋ ਕਿ ਜਾਂ ਕੱਚੀ ਸੱਚੀ ਕੋ ਬਾਰਿਸ਼ ਬੁਰਸ਼ ਚ ਮਸਲਾ ਤਾਂ ਨਹੀਂ ਬਣਦਾ, ਮੱਲਣ ਤੇ ਫਿਰ ਪਤਾ ਪਸੰਦ ਕਰਕੇ ਤੇ ਇਹ ਕੁਝ ਸਾ ਕੱਚਾ ਰੱਖ ਲਓ, ਕੁਝ ਪੱਕਾ ਰੱਖ ਲਓ। ਠੀਕ ਹੈ, ਉਹ ਮਾਲ ਜਿਹੜਾ ਹੈ ਉਹ ਕੀ ਫੀਲ ਕਰਦਾ, ਕਿਵੇਂ ਦੀ ਉਹਨੂੰ ਜਗ੍ਹਾ ਚਾਹੀਦੀ? ਉਹ ਕੱਚੇ ਨੂੰ ਪਸੰਦ ਕਰਦਾ ਹੈ, ਕੱਚੇ ਨੂੰ ਪਸੰਦ, ਪੱਕੇ ਤੇ ਬੰਦੀਆਂ ਹੀ ਨਹੀਂ, ਗੋਡੇ ਰਗੜੀ ਜਾਂਦੇ ਨੇ। ਜੀ ਜੀ, ਠੀਕ ਹੈ। ਬਾਕੀ ਕੁਝ ਪੱਕਾ ਹੋਵੇ, ਕੁਝ ਕੱਚਾ ਹੋਵੇ, ਮੁੜ ਬਾਰਿਸ਼ ਕਵਰ ਕਰਨੀ ਸੌਖੀ ਹੋ ਜਾਏ। ਠੀਕ ਹੈ, ਜ਼ਿੰਦਗੀ ਵਿੱਚ ਤੁਸੀਂ ਕੋਈ ਮੇਲੇ ਛੇਲੇ ਜਿਹੜੇ ਨੂੰ ਵੇਖੋ, ਖੇਡਣ ਹਿੱਸੇ ਲੈਣ, ਉਹ ਜਿਹੜੇ ਖੇਡਿਆ ਮੇਲੋ ਸਾਰਾ ਤੁਹਾਨੂੰ ਕਮਰੇ ਚੱਲ ਕੇ ਵੀ ਖਾਣਾ ਜੀ, ਤੁਹਾਡੇ ਸਾਹਮਣੇ ਆ ਜੇ ਅਸੀਂ ਫੋਟੋ ਵਿੱਚ ਲੈ ਲਵੇ। ਅੱਛਾ ਅੱਛਾ ਅੱਛਾ, ਠੀਕ ਹੈ, ਚਲੋ ਫਿਰ ਕਮਰੇ ਵੱਲ ਚੱਲੀਏ। ਮਲੂਕਾ ਹੋਈਆਂ ਜੀ। ਅੱਛਾ, ਇਹ ਉਹ ਮਲੂਕਾ ਚੋਂ ਜਿਹੜੀਆਂ ਉਹ ਖੜੀਆਂ ਨੇ। ਅੱਛਾ, ਉਹ ਕਿਹਨੇ ਤੇਲੇ ਮਲੂਕਾ ਵਿੱਚ? ਹਾਂ ਜੀ ਜੀ, ਗੁਲਾਬ, ਗੁਲਾਬਾਂ ਚੋਂ ਜਿਹੜਾ ਗੁਲਾਬ ਇਹਨਾਂ ਪਿੱਛੇ ਜਿਹੜੀ ਚੌਥੀ ਖੜੀ ਉਹ ਗੁਲਾਬ ਹੈ, ਗੁਲਾਬਾਂ ਚੋਂ। ਅੱਛਾ, ਉਹ ਕਿਹੜੀ? ਨਹੀਂ, ਕਾਲੀ ਹੋ ਗਈ। ਅੱਛਾ, ਕਾਲੀ। ਹਾਂ ਜੀ। ਅੱਛਾ, ਉਸ ਜਿਹੜੀ ਅੱਗੇ ਦੋਵੇਂ ਖੜੀਆਂ ਨੇ ਨਸਲ ਬਾਗਾਂ ਦੀ ਆਈ ਉਹਨਾਂ ਖੜੀਆਂ ਨੇ। ਅੱਛਾ ਜੀ, ਅਤੇ ਤਿੰਨ ਹੀ ਨਸਲਾਂ ਬਣਾ ਚੱਲੀਆਂ ਜੀ। ਅੱਛਾ ਅੱਛਾ, ਬਾਅਦ ਵਿੱਚ ਮੁੜਾ ਕੇ ਹੁਣ ਜਿਹੜੀਆਂ ਬਾਅਦ ਵਿੱਚ ਬਾਹਰ ਪੂਰੀ ਖੜੀ ਹੈ ਅਤੇ ਅੰਦਰ ਦੀ ਨਸਲ ਖੜੀ ਹੈ। ਇਹ ਨਸਲ ਆਰਮੀਆਂ ਦੀ ਹੈ, ਪੀਰ ਸਾਹਿਬ ਦਾ ਜੀ ਸ਼ੌਕ ਤੁਹਾਨੂੰ ਦਿਖਾ ਰਿਹਾ, ਮਾਸ਼ਾਅੱਲਾ ਪੀਰ ਸਾਹਿਬ ਨਾਲ ਮਿਲ ਕੇ ਬੜੀ ਖੁਸ਼ੀ ਹੋਈ ਹੈ। ਪੀਰ ਸਾਹਿਬ ਜਿਹੜੇ ਅੱਜ ਦੇ ਸਾਡੇ ਨੌਜਵਾਨ ਭਾਈ ਨੇ ਇਸ ਫੀਲਡ ਦੇ ਅੰਦਰ, ਕਿ ਉਹਨਾਂ ਵਾਸਤੇ ਥੋੜ੍ਹਾ ਜਿਹਾ ਮੈਸੇਜ ਦਿਓ ਕਿ ਕਿਸ ਤਰ੍ਹਾਂ ਇਹ ਸ਼ੌਕ ਕਰਨਾ ਚਾਹੀਦਾ, ਕੋਈ ਲਾਲਚ ਦਾ ਜ਼ੁਮਰਾ ਜਿਹੜਾ ਉਹਦੇ ਬਾਰੇ ਵਿੱਚ ਕੋਈ ਥੋੜ੍ਹੀ ਜਿਹੀ ਅਗਾਹੀ ਕਰੋ ਜਨਾਬ। ਇਹਦੇ ਵਿੱਚ ਮੈਂ ਤਾਂ ਆਖਦਾ ਬਈ, ਜਿਹਨਾਂ ਨੂੰ ਪੂਰਾ ਸ਼ੌਕ ਹੋਵੇ ਉਹਨਾਂ ਨੂੰ ਕੱਟੇ ਮੁਫਤ ਦੇਣੇ ਚਾਹੀਦੇ ਨੇ, ਪੈਸੇ ਨਹੀਂ ਲੈਣੇ ਚਾਹੀਦੇ। ਠੀਕ ਹੈ, ਕਿਉਂਕਿ ਨਸਲ ਅੱਗੇ ਵਧੇ, ਜਾਰੀਆ ਸਵਾਬ ਹੋਵੇ। ਇਹ ਬੜਾ ਕੰਮ ਵੱਡਾ ਆਗ ਛੱਡਿਆ, ਕੱਢਿਆ ਦੇ ਅੱਜ ਬੜੇ ਰੁਪਈਆ ਦਿੰਦੇ। ਜੇ ਪੈਸੇ ਲਵੋ ਵੀ ਤਾਂ ਜਾਇਜ਼ ਲਵੋ, ਇਹਨੂੰ ਬਿਜ਼ਨਸ ਨਾ ਬਣਾਓ, ਇਹਨੂੰ ਨਸਲ ਵਿੱਚ ਲਿਆ ਕੇ ਦਿਓ। ਪੀਰ ਸਾਹਿਬ ਨਾਲ ਬਾਕੀ ਜਿਹੜੇ ਬੰਦੇ ਇਸ਼ਕ ਕਰਦੇ ਨਾ, ਉਹ ਪੀਰ ਸੈਯਦ ਇਸਰਾਰ ਸ਼ਾਹ ਸਾਹਿਬ ਨੂੰ ਨਾ ਜਾਣਦੇ ਹੋਣ, ਇਹ ਤੇ ਹੋ ਨਹੀਂ ਸਕਦਾ, ਨਾ ਮੁਮਕਿਨ ਹੈ, ਫਿਰ ਉਹਦਾ ਕੋਈ ਸ਼ੌਕ ਹੀ ਨਹੀਂ। ਤੇ ਮਾਸ਼ਾਅੱਲਾ, ਇਹ ਹੁਣ ਜਿਤਨੀਆਂ ਵੀ ਲੰਮੀਆਂ ਗੱਲਾਂ ਕਰੀਏ ਨਾ, ਕੰਮ ਲੰਮਾ ਹੁੰਦਾ ਜਾਂਦਾ, ਤੇ ਪੀਰ ਸਾਹਿਬ ਤੇ ਇਤਨਾ ਇਲਮ ਰੱਖਦੇ ਨਾ ਇਸ ਬਹਿਸਾਂ ਦੇ ਰਿਲੇਟਡ ਇਸ ਦੁਨੀਆਂ ਦੇ, ਕਿ ਮੇਰੇ ਵੇਖਣੇ 'ਚ ਮੇਰੇ ਸਵਾਲ ਕੰਮ ਹੋ ਜਾਣੇ ਨਾ, ਇਹਨਾਂ ਦਾ ਇਲਮ ਬਹੁਤ ਹੀ ਜ਼ਿਆਦਾ। ਅੱਲਾਹ ਪਾਕ ਇਹਨਾਂ ਨੂੰ ਸਲਾਮਤ ਰੱਖੇ। ਸ਼ਾਹ ਜੀ ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜਨਾਬ, ਸ਼ੁਕਰੀਆ। ਜਿਸ ਤਰ੍ਹਾਂ ਕਿ ਦੋਸਤ ਬਾਪ ਦੀ ਖਿਦਮਤ ਵਿੱਚ ਇੱਕ ਬਹੁਤ ਅੱਛੀ ਉਮਦਾਰ ਮਿਸਾਲੀ ਵੀਡੀਓ ਲੈ ਕੇ ਹਾਜ਼ਰ ਹੋਇਆ, ਉਮੀਦ ਕਰਦੇ ਹਾਂ ਦੋਸਤ ਵੀਡੀਓ ਨੂੰ ਪਸੰਦ ਕਰਨ ਦੇ। ਅਗਰ ਵੀਡੀਓ ਅੱਛੀ ਲੱਗੇ ਲਾਈਕ ਕਰਨਾ, ਕਮੈਂਟ ਵਿੱਚ ਫੀਡਬੈਕ ਤੋਂ ਲਾਜ਼ਮੀ ਅਗਾਹ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਔਰ ਸਾਥ ਗੁਜ਼ਾਰਿਸ਼ ਕਰਦੇ ਹਾਂ ਕਿ ਤੁਹਾਡੇ ਕਰੀਬ ਵੀ ਇਸ ਤਰ੍ਹਾਂ ਦੇ ਫਾਰਮ ਡੇਰੇਦਾਰੀ ਦਾ ਨਿਜ਼ਾਮ ਖੂਬਸੂਰਤ ਮਾਲ ਮਵੇਸ਼ੀ ਮੌਜੂਦ ਹੋਵੇ, ਸਾਡਾ ਸਕਰੀਨ 'ਤੇ ਰਾਬਤਾ ਨੰਬਰ ਚੱਲ ਰਿਹਾ, ਰਾਬਤਾ ਕਰਨਾ, ਅਸੀਂ ਤੁਹਾਡੇ ਕਲਚਰ ਨੂੰ ਪ੍ਰਮੋਟ ਕਰਨ ਦੀ ਭਰਪੂਰ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਆਪਣੇ ਮੇਜ਼ਬਾਨ ਬਿਲਾਲ ਹੁਸੈਨ ਨੇ ਦਿਓ ਇਜਾਜ਼ਤ, ਅੱਲਾ ਹਾਫਿਜ਼।